सत श्री अकाल फ्रेंड्स, तुहाडा सारिਆਂ ਦਾ ਵੈਲਕਮ है जी मेरे चैनल ਤੇ। फ्रेंड्स ਅੱਜ ਆਪਾਂ ਤੁਹਾਡੇ ਨਾਲ ਰੈਸਪੀ ਜਿਹੜੀ ਸ਼ੇਅਰ ਕਰ ਰਹੇ ਹਾਂ ਦੇਸੀ ਘਿਓ ਦੀ ਹੈ। ਤੁਹਾਡੇ ਗੈਸ ਦੀ ਵੀ ਬਚਤ ਹੋਊਗੀ ਤੇ ਜਿਹੜੀ ਵੀ ਤੁਸੀਂ ਜੇ ਚੁੱਲ੍ਹੇ ਤੇ ਬਣਾਉਣੇ ਤਾਂ ਬਾਲਣ ਦੀ ਵੀ ਬਚਤ ਹੋਊਗੀ। ਬਹੁਤ ਹੀ ਘੱਟ ਸਮੇਂ 'ਚ ਜਿਹੜਾ ਤੁਸੀਂ ਘਿਓ ਦੇਸੀ ਬਣਾ ਸਕਦੇ ਹੋ। ਸੋ फ्रेंड्स ਆਪਣੇ ਕੋਲੇ ਇੱਥੇ ਜਿਹੜੀ ਕਰੀਮ ਹੈ ਫਰੈਸ਼ ਜਿਹੜੀ ਆਪਾਂ ਦੁੱਧ ਤੋਂ ਲਾ ਲੈਂਦੇ ਹਾਂ, ਯਾਨੀ ਕਿ ਰਾਤ ਨੂੰ ਜਦੋਂ ਦੁੱਧ ਫ੍ਰਿਜ 'ਚ ਰੱਖ ਦੇਣਾ ਸਵੇਰ ਤੱਕ ਕਰੀਮ ਆ ਜਾਂਦੀ ਹੈ। ਤੇ ਜੇ ਤੁਹਾਡੇ ਕੋਲੇ मतलब ਦੁੱਧ ਜਿਹੜਾ ਘਰੇ ਘੱਟ ਹੁੰਦਾ, ਘਰ ਦੇ ਪਸ਼ੂ ਹੈ ਨਹੀਂ ਤੁਹਾਡੇ, ਤਾਂ ਤੁਸੀਂ ਕੀ ਕਰ ਸਕਦੇ ਹੋ ਕਿ 3-4 ਦਿਨਾਂ ਦੀ ਕਰੀਮ ਇਕੱਠੀ ਕਰ ਸਕਦੇ ਹੋ। ਸੋ ਉਹਦੇ ਨਾਲ ਘਿਓ ਆ ਜਿਹੜਾ ਆਪਣਾ ਬਹੁਤ ਵਧੀਆ ਬਣ ਜਾਂਦਾ ਹੈ। ਸੋ ਇਹ ਘਿਓ ਆਪਾਂ ਇੱਕ ਡਿਫਰੈਂਟ ਤਰੀਕੇ ਨਾਲ ਬਣਾ ਰਹੇ ਹਾਂ, ਯਾਨੀ ਕਿ ਆਪਾਂ ਜਿਹੜਾ ਆਟਾ ਹੁੰਦਾ ਨਾ ਜਿਹਦੇ ਨਾਲ ਨਾਰਮਲ ਪਰਾਂਠੇ ਰੋਟੀਆਂ ਬਣਾਉਣੇ ਆ ਉਹਦੇ ਨਾਲ ਬਣਾ ਰਹੇ ਹਾਂ। ਉਹ ਬਹੁਤ ਜ਼ਿਆਦਾ ਮਦਦ ਕਰਦਾ ਆਟਾ ਜਿਹੜਾ ਘਿਓ ਨੂੰ ਛੇਤੀ ਨਿਕਲਦਾ ਘਿਓ, ਤੇ ਬਹੁਤ ਹੀ ਈਜ਼ੀ ਰੈਸਪੀ ਹੈ फ्रेंड्स, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਉਸ ਤੋਂ ਬਾਅਦ ਵੀ ਆਪਾਂ ਇੱਕ ਹੋਰ ਤੁਹਾਨੂੰ ਇਹਦੇ ਵਿੱਚ ਟਿਪ ਦੱਸਾਂਗੇ ਘਿਓ ਬਣਨ ਤੋਂ ਬਾਅਦ, ਉਹ ਵੀ ਆਪਾਂ ਦੇਖਦੇ ਹਾਂ। ਸੋ ਇੱਥੇ ਆਪਾਂ ਇਹ ਜਿਹੜੀ ਇੱਕ ਕਟੋਰੀ ਹੈ ਕਰੀਮ ਦੀ ਫਰੈਸ਼ ਦੀ ਲੈ ਲਈ ਹੈ, ਬਿਲਕੁਲ ਫਰੈਸ਼ ਕਰੀਮ ਹੈ ਇਹ, ਯਾਨੀ ਕਿ 250 ml ਤੋਂ ਥੋੜੀ ਜਿਹੀ ਜ਼ਿਆਦਾ ਕਰੀਮ ਹੈ ਪਾਈ ਹੈ, ਕਰੀਮ ਤੋਂ ਜ਼ਿਆਦਾ। ਸੋ ਹੁਣ ਆਪਾਂ ਰੈਸਪੀ ਬਣਾਉਣਾ ਸਟਾਰਟ ਕਰਦੇ ਹਾਂ ਜੀ। ਤੇ ਹੁਣ ਸਭ ਤੋਂ ਪਹਿਲਾਂ फ्रेंड्स ਆਪਾਂ ਕੀ ਕਰਾਂਗੇ ਕਿ ਕੜਾਈ ਆਪਣੀ ਗਰਮ ਹੋ ਚੁੱਕੀ ਹੈ। ਇਸ ਤਰ੍ਹਾਂ ਨਾ ਆਪਾਂ ਇਹਦੇ ਵਿੱਚ ਕਰੀਮ ਹੈ ਸਾਰੀ ਪਾ ਦਿਆਂਗੇ। ਤੁਸੀਂ ਜਦੋਂ ਵੀ ਇਸ ਤਰ੍ਹਾਂ ਤਰੀਕੇ ਨਾਲ ਘਿਓ ਬਣਾਉਣਾ ਨਾ, ਤੁਸੀਂ ਇਸ ਤਰ੍ਹਾਂ ਦੀ ਜਿਹੜੀ ਹੈਵੀ ਬਾਟਮ ਦੀ ਕੜਾਈ ਯੂਜ਼ ਕਰਨੀ ਹੈ, ਯਾਨੀ ਕਿ ਮੋਟੀ ਪਰਤ ਦੀ ਕੜਾਈ ਯੂਜ਼ ਕਰਨੀ ਹੈ। ਪਤਲਾ ਬਰਤਨ ਨਾ ਲਓ ਤੁਸੀਂ, ਹਲਕੀਆਂ ਕੜਾਈਆਂ, ਕਿਉਂਕਿ ਉਹਦੇ ਵਿੱਚ ਕੀ ਹੁੰਦਾ ਕਿ ਨੀਚੇ ਹੈ ਜਿਹੜੀ ਕਰੀਮ ਲੱਗ ਜੂਗੀ, ਫਿਰ ਜਲ ਜੂਗੀ ਤੇ ਘਿਓ 'ਚ ਵੀ ਕਾਫੀ ਜ਼ਿਆਦਾ ਜਿਹੜੀ ਸਮੈਲ ਆਊਗੀ। ਸੋ ਟੇਸਟ 'ਚ ਵੀ ਵਧੀਆ ਨਹੀਂ ਬਣਨਾ ਘਿਓ। ਆਪਾਂ ਸਾਰੀ ਕਰੀਮ ਹੈ ਜਿਹੜੀ ਇਹਦੇ ਵਿੱਚ ਪਾ ਦਿਆਂਗੇ। ਧਿਆਨ ਰੱਖੋ ਵੀ ਕਰੀਮ ਨਾ ਜ਼ਿਆਦਾ ਖੱਟੀ ਨਹੀਂ ਹੋਣੀ ਚਾਹੀਦੀ ਗੀ। ਤੁਸੀਂ ਫ੍ਰੀਜ਼ਰ 'ਚ ਵੀ ਰੱਖ ਸਕਦੇ ਹੋ ਕਰੀਮ ਨੂੰ, ਜ਼ਿਆਦਾ ਖੱਟੀ ਹੋਊਗੀ ਤਾਂ ਘਿਓ ਦਾ ਟੇਸਟ ਵੀ ਹੈ ਜਿਹੜਾ ਵਧੀਆ ਨਹੀਂ ਆਉਣਾ। ਸੋ ਹੁਣ ਆਪਾਂ ਕੜਛੀ ਨਾਲ ਇਹਨੂੰ ਹਿਲਾਉਂਦੇ ਰਹਿਣਾਗੇ, ਇਹਨੂੰ ਨੀਚੇ ਨਹੀਂ ਲੱਗਣ ਦੇਣਾ, ਨਹੀਂ ਇਹ ਨੀਚੇ ਲੱਗ ਜੂਗੀ। ਸੋ ਇਸੇ ਤਰ੍ਹਾਂ ਹੀ ਤੁਸੀਂ ਇਹਨੂੰ ਬਣਾਉਣਾਗਾ। ਇਸ ਤਰ੍ਹਾਂ फ्रेंड्स ਇਹਨੂੰ ਆਪਾਂ ਹਿਲਾਈ ਜਾਣਾ, ਵਧੀਆ ਬਣਾਈ ਜਾਣਾ। ਜਿਹੜਾ ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਇਹ ਯੂਜ਼ ਕਰਾਂਗੇ ਆਟਾ, ਆਟੇ ਦਾ ਯੂਜ਼ ਆਪਾਂ ਕਰਾਂਗੇ ਬਿਲਕੁਲ ਜਦੋਂ ਇਹਦਾ ਇਸ ਤਰ੍ਹਾਂ ਨਾ ਬਿਲਕੁਲ ਦੁੱਧ ਦੀ ਤਰ੍ਹਾਂ ਬਣ ਗਿਆ, ਇਹ ਕਰੀਮ ਪਿਘਲ ਗਈ ਗਰਮ ਹੋ ਕੇ, ਸੋ ਉਦੋਂ ਪਾਵਾਂਗੇ। ਤੇ ਇਹੀ ਇਹਦੇ ਵਿੱਚ ਕੀ ਖਾਸੀਅਤ ਹੈ, ਇਸ ਤਰੀਕੇ ਨਾਲ ਆਪਾਂ ਘਿਓ ਬਣਾਵਾਂਗੇ ਵੀ ਜਿਹੜਾ ਆਟਾ ਪਾਵਾਂਗੇ ਨਾ ਉਹਦੇ ਨਾਲ ਜਿਹੜਾ ਆਟਾ ਹੈਗਾ ਉਹ ਮਦਦ ਕਰੂਗਾ, ਛੇਤੀ ਆਪਣਾ ਘਿਓ ਆ ਜਿਹੜਾ ਛੇਤੀ ਨਿਕਲ ਆਊਗਾ। ਸੋ ਘੱਟ ਟਾਈਮ ਲੱਗੂਗਾ ਤੇ ਬਹੁਤ ਸਾਰਾ ਘਿਓ ਨਿਕਲੂਗਾ। ਸਾਰਾ ਘਿਓ ਜਿਹੜਾ ਕਰੀਮ ਦੇ ਵਿੱਚੋਂ ਆਟਾ ਉਹ ਕੱਢ ਦਿੰਦਾ ਹੈਗਾ। ਸੋ ਇਸ ਤਰ੍ਹਾਂ ਦੇਖੋ, ਇਹ ਨੀਚੇ ਅੱਗ ਵੀ ਥੋੜੀ ਨਾ ਜ਼ਿਆਦਾ ਨਹੀਂ ਹੋਣੀ ਚਾਹੀਦੀ, ਬਿਲਕੁਲ ਮੀਡੀਅਮ ਜੀ, ਬਸ ਥੋੜੀ ਥੋੜੀ ਅੱਗ ਹੋਣੀ ਚਾਹੀਦੀ ਹੈ, ਜ਼ਿਆਦਾ ਵੀ ਨਹੀਂ ਤੇ ਜ਼ਿਆਦਾ ਘੱਟ ਵੀ ਨਹੀਂ। ਸੋ ਇਸੇ ਤਰ੍ਹਾਂ ਆਪਾਂ ਬਣਾਈ ਚੱਲਾਂਗੇ ਇਹਨੂੰ। ਤੇ ਹੁਣ फ्रेंड्स ਇਹਦੇ ਵਿੱਚ ਆਪਾਂ ਨਾ 3 ਤੋਂ 4 ਚਮਚਾ ਜਿਹੜੀ ਇਸ ਤਰ੍ਹਾਂ ਜਿਹੜਾ ਆਟਾ ਆਪਣਾ ਉਹਦੇ ਪਾ ਦਿਆਂਗੇ। ਪਾਈ ਇੱਕ ਕਰੀਮ ਹੈ ਆਪਣੇ ਕੋਲੇ, ਜਾਣੀ ਕਿ ਇੱਕ ਕੌਲੀ ਕਹਿ ਸਕਦੇ ਹੋ ਵੱਡੀ। ਸੋ ਉਹਦੇ ਵਿੱਚ 4-5 ਚਮਚ ਪਾਵਾਂਗੇ ਬਸ ਆਪਾਂ, ਤੇ ਆਟੇ ਨੂੰ ਮਿਲਾ ਦਿਆਂਗੇ ਚੰਗੀ ਤਰ੍ਹਾਂ ਵਧੀਆ। ਤੇ फ्रेंड्स ਇਸ ਤਰ੍ਹਾਂ ਦੇਖੋ ਬਾਹਰ ਥੋੜੀ ਜਿਹੀ ਜ਼ਿਆਦਾ ਧੁੱਪ ਆ ਗਈ ਸੀ ਚੁੱਲ੍ਹੇ ਤੇ, ਮੈਂ ਇਹਨੂੰ ਅੰਦਰ ਗੈਸ ਤੇ ਜਿਹੜਾ ਲੈ ਆਂਦਾ। ਸੋ ਹੁਣ फ्रेंड्स ਇਸ ਤਰ੍ਹਾਂ ਨਾ ਆਪਣੀ ਕਰੀਮ ਦਾ ਘਿਓ ਦੇਖੋ ਬਿਲਕੁਲ ਬਣਨਾ ਸਟਾਰਟ ਹੋ ਗਿਆ, ਤੁਹਾਨੂੰ ਦਿਖ ਰਿਹਾ ਹੋਊਗਾ। ਜਿਹੜੀ ਕਰੀਮ ਆ ਉਹ ਅਲੱਗ ਹੋਣੀ ਸਟਾਰਟ ਹੋ ਗਈ ਹੈ ਤੇ ਜਿਹੜਾ ਘਿਓ ਹੈ ਉਹ ਉੱਪਰ ਆਉਣਾ ਸਟਾਰਟ ਹੋ ਗਿਆ। ਬਸ ਤੁਸੀਂ ਇਹਨੂੰ ਹਿਲਾਈ ਜਾਣਾ ਹੈ ਹੱਥਾਂ ਨਾਲ, ਕੜਛੀ ਨੂੰ, ਇਹਨੂੰ ਨੀਚੇ ਨਹੀਂ ਚਿਪਕਣ ਦੇਣਾ। ਦੇਖੋ ਥੋੜਾ ਥੋੜਾ ਚਿਪਕਣ ਲੱਗ ਗਿਆ ਇਹ ਨੀਚੇ। ਸੋ ਇਸ ਤਰ੍ਹਾਂ ਤੁਸੀਂ ਇਹਨੂੰ ਲਾਈ ਜਾਣਾ ਨਾਲ ਦੀ ਨਾਲ ਤਲੇ ਤੋਂ। ਤਾਂ ਹੀ ਮੈਂ ਤੁਹਾਨੂੰ ਕਿਹਾ ਸੀ ਵੀ ਜਿਹੜੀ ਕੜਾਈ ਹੈ ਤੁਸੀਂ ਬਿਲਕੁਲ ਹੈਵੀ ਬਾਟਮ ਦੀ ਯੂਜ਼ ਕਰਨੀ ਹੈ। ਸੋ फ्रेंड्स ਬਿਲਕੁਲ ਲਾਈਵ ਦਿਖਾ ਰਹੀ ਹਾਂ ਤੁਹਾਨੂੰ। ਦੇਖੋ ਇਸ ਤਰ੍ਹਾਂ ਬਣਨਾ ਸਟਾਰਟ ਹੋ ਗਿਆ ਇਹ, ਜਿਵੇਂ ਕਿ ਕੋਈ ਫਟਿਆ ਦੁੱਧ ਨਹੀਂ ਹੁੰਦਾ ਉਸ ਤਰ੍ਹਾਂ ਦੇਖੋ ਇਹ ਫਟਣਾ ਸਟਾਰਟ ਹੋ ਜਾਊਗਾ ਇਸ ਤਰ੍ਹਾਂ। ਸੋ ਘਿਓ ਜਿਹੜਾ ਉੱਪਰ ਆਉਣ ਲੱਗਿਆ, ਬਿਲਕੁਲ ਤੁਸੀਂ ਤੇਜ਼ ਤੇਜ਼ ਹੈ ਜਿਹੜੀ ਕੜਛੀ ਮਾਰਨੀ ਹੈ ਕੜਾਈ ਦੇ ਵਿੱਚ। ਸੋ ਇਸ ਤਰ੍ਹਾਂ ਦੇਖੋ ਜੀ ਆਪਣਾ ਘਿਓ ਹੈ ਜਿਹੜਾ ਬਿਲਕੁਲ ਪਰਫੈਕਟ ਹੈ, ਜਿਹੜਾ ਬਣਨਾ ਸਟਾਰਟ ਹੋ ਗਿਆ, ਜਿਹੜਾ ਬਣ ਹੀ ਚੁੱਕਿਆ ਵੈਸੇ। ਦੇਖੋ ਜੀ, ਦੇਖੋ फ्रेंड्स ਹੁਣ ਆਪਾਂ ਗੈਸ ਨੂੰ ਹੈ ਜਿਹੜਾ फ्रेंड्स ਬਿਲਕੁਲ ਇਹ ਬਰਾਊਨ ਹੋ ਚੁੱਕਿਆ। ਦੇਖੋ ਘਿਓ ਤੁਹਾਨੂੰ ਦਿਖ ਰਿਹਾ ਹੋਊਗਾ ਕੜਛੀ ਨਾਲ ਅਲੱਗ ਹੋ ਚੁੱਕਿਆ। ਸੋ ਹੁਣ ਮੈਂ ਇਹਨੂੰ ਕੀ ਕਰੂੰਗੀ ਕਿ ਬੰਦ ਕਰ ਦੂੰਗੀ ਗੈਸ ਨੂੰ। ਸੋ ਮੈਂ ਗੈਸ ਨੂੰ ਹੈ ਜਿਹੜਾ ਬੰਦ ਕਰ ਦਿੱਤਾ ਤੇ ਕੜਾਈ ਨੂੰ ਜਿਹੜਾ ਨੀਚੇ ਉਤਾਰ ਲਿਆ। ਜੇ ਤਾਂ ਤੁਸੀਂ ਠੰਡਾ ਕਰਕੇ फ्रेंड्स, ਜੇ ਤਾਂ ਸਰਦੀ ਦਾ ਮੌਸਮ ਹੈ ਤਾਂ ਇਹ ਜੰਮ ਜੂਗਾ, ਫਿਰ ਤੁਸੀਂ ਛਾਨਣੀ ਨਾਲ ਛਾਣ ਨਹੀਂ ਸਕਦੇ ਰਬੜ ਦੀ ਨਾਲ, ਜਿਹੜੀ ਪਲਾਸਟਿਕ ਦੀ ਹੁੰਦੀ ਆ। ਸੋ ਮੈਂ ਤਾਂ ਸਟੀਲ ਦੀ ਜਿਹੜੀ ਛਾਨਣੀ ਹੁੰਦੀ ਹੈ ਚਾਹ ਲਈ ਉਹਦਾ ਯੂਜ਼ ਕਰਾਂਗੇ ਆਪਾਂ। ਤੇ ਇਸ ਤਰ੍ਹਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਕੇਅਰਫੁਲੀ, ਗਰਮ ਬਹੁਤ ਜ਼ਿਆਦਾ ਹੈ, ਸੋ ਇਸ ਤਰ੍ਹਾਂ ਛਾਣਾਂਗੇ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ। ਜਿਹੜਾ ਇਹਦੇ ਵਿੱਚੋਂ ਇਹ ਵਾਲੀ ਚੀਜ਼ ਨਿਕਲੂਗੀ ਇਹਨੂੰ ਅਲੱਗ ਪਲੇਟ 'ਚ ਕੱਢ ਦਿਆਂਗੇ। ਇਹ ਵੀ ਆਪਣੇ ਬਹੁਤ ਕੰਮ ਦੀ, ਇਹਨੂੰ ਆਪਾਂ ਸਿੱਟਣਾ ਨਹੀਂਗਾ। ਤੇ ਘਿਓ ਨੂੰ ਅਲੱਗ, ਦੇਖੋ ਕਿੰਨਾ ਵਧੀਆ ਸਾਫ਼ ਘਿਓ ਨਿਕਲਿਆ। ਤੇ ਹੁਣ ਇਹ ਘਿਓ ਹੈ ਜਿਹੜਾ ਇਸ ਤਰ੍ਹਾਂ ਆਪਾਂ ਕੱਢ ਕੇ ਰੱਖ ਲਿਆ। ਦੇਖੋ ਕੌਲੀ ਦੇ ਵਿੱਚ ਘਿਓ ਕਿੰਨਾ ਵਧੀਆ ਸਾਫ਼ ਸੁਥਰਾ ਨਿਕਲਿਆ फ्रेंड्स।
ਤੇ ਇਹ ਹੈ ਜਿਹੜਾ ਅਲੱਗ ਆਪਾਂ ਕੱਢ ਕੇ ਇੱਕ ਪਲੇਟ 'ਚ ਰੱਖ ਰਹੇ ਹਾਂ, ਬਿਲਕੁਲ ਨਹੀਂ ਸਿੱਟਾਂਗੇ। ਦੀ ਬਰਫੀ, ਲੱਡੂ ਜਾਂ ਪੰਜੀਰੀ ਬਣਾ ਸਕਦੇ ਹੋ ਤੁਸੀਂ। ਤੇ ਆਓ ਆਪਾਂ ਇੱਥੇ ਪੰਜੀਰੀ ਬਣਾਵਾਂਗੇ ਇਹਦੀ, ਖਾਣ ਲਈ ਬਹੁਤ ਹੀ ਟੇਸਟੀ। ਸੋ ਉਸੇ ਕੜਾਈ ਦਾ ਸੇਮ ਆਪਾਂ ਯੂਜ਼ ਕਰਾਂਗੇ। ਉਹਦੇ ਵਿੱਚ ਇਹਨੂੰ ਸਾਰੇ ਨੂੰ ਜਿਹੜਾ ਆਪਣੇ ਵਿੱਚੋਂ ਦੁੱਧ ਦਾ ਕਰੀਮ ਦਾ ਬਣਿਆ ਸੀ ਇਹ ਵਾਲੀ ਚੀਜ਼, ਯਾਨੀ ਕਿ ਖੋਆ ਹੀ ਕਹਿ ਸਕਦੇ ਹੋ, ਨੋਰਮਲੀ ਖੋਆ ਹੀ ਹੁੰਦਾ ਨੀਰਾ। ਸੋ ਹੁਣ ਇਹਦੇ ਵਿੱਚ ਆਟਾ ਮਿਲਾ ਦੇਂਗੇ ਆਪਾਂ, ਜਿਹੜਾ ਇਹਦੇ ਵਿੱਚ ਖੁਦ ਦਾ ਹੀ ਘਿਓ ਹੁੰਦਾ ਹੈ ਥੋੜ੍ਹਾ ਜਿਹਾ। ਤਾਂ ਕੁਛ ਜੇ ਘਿਓ ਦੀ ਲੋੜ ਹੋਵੇ ਤਾਂ ਤੁਸੀਂ ਦੇਸੀ ਘਿਓ ਜਿਹੜਾ ਇਹਦੇ ਵਿੱਚ ਹੋਰ ਪਾ ਸਕਦੇ ਹੋ। ਸੋ ਇਹਨੂੰ ਚੰਗੀ ਤਰ੍ਹਾਂ ਜਿਹੜਾ ਕੜਛੀ ਦੀ ਮਦਦ ਨਾਲ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਜਿਹੜਾ ਆਟੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇਹਦੇ 'ਚ ਥੋੜ੍ਹਾ ਜਿਹਾ ਆਪਾਂ ਨੂੰ ਡਰਾਈ ਲੱਗ ਰਿਹਾ ਹੈ ਤਾਂ ਆਪਾਂ ਇਹ 'ਚ ਦੇਸੀ ਘਿਓ ਦਾ ਯੂਜ਼ ਕਰਾਂਗੇ। ਥੋੜ੍ਹਾ ਜਿਹਾ ਘਿਓ ਆਪਾਂ ਇਹ 'ਚ ਪਾ ਲਾਂਗੇ। ਇਸ ਤਰ੍ਹਾਂ ਇਹਨੂੰ ਮੀਡੀਅਮ ਜਿਹੜੀ ਫਲੇਮ ਹੈ ਗੈਸ ਦੀ ਰੱਖ ਕੇ ਉਹਦੇ 'ਤੇ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਮੈਂ ਇੱਥੇ ਥੋੜ੍ਹਾ ਜਿਹਾ ਦੇਸੀ ਘਿਓ ਪਾਉਂਗੀ ਕਿਉਂਕਿ ਮੈਨੂੰ ਥੋੜ੍ਹਾ ਜਿਹਾ ਡਰਾਈ ਲੱਗ ਰਿਹਾ। ਸੋ ਥੋੜ੍ਹਾ ਜਿਹਾ ਆਪਾਂ ਦੇਸੀ ਘਿਓ ਪਾ ਲਾਂਗੇ ਇਹਦੇ ਵਿੱਚ, ਇਸ ਤਰ੍ਹਾਂ ਬਸ ਯਾਨੀ ਕਿ 1.5 ਚਮਚੇ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ। ਸੋ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਕੇ ਜਿਹੜਾ ਵਧੀਆ ਭੁੰਨਾਂਗੇ। ਦੇਖੋ ਫਰੈਂਡਸ, ਬਹੁਤ ਹੀ ਵਧੀਆ ਰੈਸਪੀ ਬਣ ਜਾਂਦੀ। ਇਹ ਵੀ ਬੱਚੇ ਖਾ ਸਕਦੇ ਹੋ, ਤੁਸੀਂ ਖਾ ਸਕਦੇ ਹੋ। ਸੋ ਇਹਦੇ ਲੱਡੂ ਵੀ ਵੱਟ ਸਕਦੇ ਹੋ ਤੁਸੀਂ, ਜ਼ਿਆਦਾ ਆਟੇ ਦਾ ਘੱਟ ਯੂਜ਼ ਕਰੋਗੇ ਤੇ ਫਿਰ ਲੱਡੂ ਵੱਟੇ ਜਾਂਦੇ ਆ, ਬਰਫੀ ਬਣ ਜਾਂਦੀ। ਸੋ ਇਸ ਤਰ੍ਹਾਂ ਫਰੈਂਡਸ ਆਪਾਂ ਇਹਦੇ ਵਿੱਚ ਖੰਡ ਪਾ ਦਿਆਂਗੇ ਇਸ ਤਰ੍ਹਾਂ। ਤੇ ਫਰੈਂਡਸ ਇਹਦੇ ਵਿੱਚ ਖੰਡ ਆਪਾਂ ਮਿਕਸ ਕਰ ਦਿੱਤੀ ਹੈ। ਤੁਸੀਂ ਦਾਣੇਦਾਰ ਖੰਡ ਦਾ ਵੀ ਯੂਜ਼ ਕਰ ਸਕਦੇ ਹੋ, ਜੇ ਤੁਹਾਡੇ ਕੋਲ ਪੀਸੀ ਹੋਈ ਚੀਨੀ ਹੈ ਤਾਂ ਉਹਦਾ ਵੀ ਯੂਜ਼ ਕਰ ਸਕਦੇ ਹੋ। ਸੋ ਬਿਲਕੁਲ ਖਾਣ ਲਈ ਰੈਡੀ ਹੋ ਚੁੱਕੀ ਹੈ ਜੀ ਇਹ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਪਲੀਜ਼ ਨੀਚੇ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਆਪਣੇ ਫੈਮਿਲੀ ਫਰੈਂਡਸ ਨਾਲ, ਐਂਡ ਮੇਰੇ ਚੈਨਲ ਨੂੰ ਜ਼ਰੂਰ ਸਪੋਰਟ ਕਰੋ ਜੀ। ਤੇ ਇਹ ਰੈਸਪੀ ਨੂੰ ਜ਼ਰੂਰ ਘਰੇ ਬਣਾ ਕੇ ਟਰਾਈ ਕਰਿਓ ਜੀ ਤੁਸੀਂ। ਦੇਖੋ ਇਸ ਤਰ੍ਹਾਂ ਦੀ ਰੈਸਪੀਜ਼ ਦੇਖਣ ਲਈ ਘੰਟੀ ਦਾ ਆਈਕਨ ਵੀ ਸਬਸਕ੍ਰਾਈਬ ਕਰਨ ਤੋਂ ਬਾਅਦ ਜ਼ਰੂਰ ਨੱਪਿਓ ਤਾਂ ਜੋ ਮੇਰੀਆਂ ਲੇਟੈਸਟ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਜਾਣ।